ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਵੱਲੋਂ ਪੰਜਾਬ ਐਗਰੀਕਲਚਰ ਸਰਵਿਸਿਜ਼ ਰੂਲ ਗਰੁੱਪ ਏ 2013 ਨੂੰ ਅਣਦੇਖਿਆ ਕਰਕੇ ਖੇਤੀਬਾੜੀ ਵਿਕਾਸ ਅਫਸਰਾਂ ਦੀਆਂ ਨਾਮਜ਼ਦ ਅਸਾਮੀਆਂ ਉੱਤੇ ਖੇਤੀਬਾੜੀ ਵਿਸਤਾਰ ਅਫਸਰਾਂ ਦੀਆਂ ਵੱਡੇ ਪੱਧਰ ਤੇ ਬਦਲੀਆਂ ਵਿਰੁੱਧ ਰੋਸ ਵਜੋਂ ਸੂਬੇ ਭਰ ਦੇ ਖੇਤੀ ਟੈਕਨੋਕ੍ਰੇਟਸ ਵੱਲੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ ਦੂਜੀ ਕਿਸਾਨ ਸਰਕਾਰ ਮਿਲਣੀ ਦੌਰਾਨ ਸ਼ਾਂਤਮਈ ਰੋਸ ਪ੍ਰਦਰਸ਼ਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਹਨਾਂ ਦਾ ਕਹਿਣਾ ਹੈ ਕਿ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵਿੱਚ ਵੱਖਰੇ ਕਾਡਰ ਖੇਤੀਬਾੜੀ ਵਿਕਾਸ ਅਫਸਰਾਂ ਦੀਆਂ ਨਾਮਜ਼ਦ ਅਸਾਮੀਆਂ ਵਿਰੁੱਧ ਦੂਸਰੇ ਕਾਡਰ ਖੇਤੀਬਾੜੀ ਵਿਸਤਾਰ ਅਫਸਰਾਂ ਦੀਆਂ ਬਿਨਾਂ ਕਿਸੇ ਤਰਕ ਦੇ ਬਦਲੀਆਂ ਕਰਨਾ ਕਿਸੇ ਤਰ੍ਹਾਂ ਵੀ ਵਾਜਬ ਨਹੀਂ ਹੈ। ਉਹਨਾਂ ਕਿਹਾ ਕਿ ਇਹਨਾਂ ਬਦਲੀਆਂ ਨੂੰ ਰੱਦ ਕੀਤਾ ਜਾਵੇ, ਪਰੰਤੂ ਸਾਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਇਹ ਬਦਲੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਅੱਜ ਸਾਡਾ ਸ਼ਾਂਤਮਈ ਪ੍ਰਦਰਸ਼ਨ ਕਰਨ ਦਾ ਇਹੀ ਮਕਸਦ ਸੀ ਕਿ ਸੂਬੇ ਦੇ ਮੁੱਖ ਮੰਤਰੀ ਸਾਹਿਬ ਇਸ ਮਸਲੇ ਵੱਲ ਧਿਆਨ ਦੇਣ। ਸਾਡਾ ਜਿਹੜਾ ਅੱਜ ਸ਼ਾਂਤਮਈ ਰੋਸ ਧਰਨਾ ਵਾ, ਇਹ ਜੋ ਪਿਛਲੇ ਸਮੇਂ ਦੇ ਵਿੱਚ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵਿੱਚ ਰੂਲਾਂ ਦੀ ਅਣਦੇਖੀ ਹੋ ਰਹੀ ਹੈ, ਜੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਜਾਵੇ ਤਾਂ ਰੂਲਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਕਿਉਂਕਿ ਇੱਕ ਜਿਹੜਾ ਟੈਕਨੀਕਲ ਕੇਡਰ ਆ ਖੇਤੀਬਾੜੀ ਵਿਕਾਸ ਅਫਸਰ ਦਾ, ਉਹਦੀ ਜਗ੍ਹਾ 'ਤੇ ਨੌਨ ਟੈਕਨੀਕਲ ਕੇਡਰ ਜਿਹੜਾ ਆ ਖੇਤੀਬਾੜੀ ਵਿਸਤਾਰ ਅਫਸਰ, ਉਹਨਾਂ ਦੀਆਂ ਜਦੋਂ ਕਿ ਨੋਟੀਫਾਈ ਪੋਸਟਾਂ ਨੇ ਉਹਨਾਂ 'ਤੇ ਹੀ ਉਹਨਾਂ ਦੀ ਬਦਲੀ ਹੋ ਸਕਦੀ ਆ। ਪਰ ਹੁਣ ਕੀ ਕੀਤਾ ਜਾ ਰਿਹਾ, ਖੇਤੀਬਾੜੀ ਵਿਕਾਸ ਅਫਸਰ ਦੀਆਂ ਪੋਸਟਾਂ ਖਾਲੀ ਕਰਕੇ ਉਹਨਾਂ ਦੀ ਜਗ੍ਹਾ 'ਤੇ ਖੇਤੀਬਾੜੀ ਵਿਸਤਾਰ ਅਫਸਰ ਨੂੰ ਲਗਾਇਆ ਜਾ ਰਿਹਾ। ਅਸੀਂ ਸਮਝਦੇ ਹਾਂ ਕਿ ਇਹਦੇ ਨਾਲ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ 'ਤੇ ਔਰ ਖੇਤੀਬਾੜੀ 'ਤੇ ਜਿਹੜਾ ਵਾ ਅੱਗੇ ਜਿਹੜੀ ਖੇਤੀਬਾੜੀ ਬੜੇ ਮੰਦਹਾਲੀ 'ਚੋਂ ਗੁਜ਼ਰ ਰਹੀ ਆ, ਇਹਦਾ ਬੁਰਾ ਪ੍ਰਭਾਵ ਪਏਗਾ, ਕਿਉਂਕਿ ਜਿਹੜੇ ਟੈਕਨੀਕਲ ਨੇ MSc PhD ਡਾਕਟਰਸ ਨੇ ਉਹਨਾਂ ਨੂੰ ਨਿਰਉਤਸ਼ਾਹਿਤ ਕੀਤਾ ਜਾ ਰਿਹਾ, ਉਹਨਾਂ ਦਾ ਹੌਸਲਾ ਜਿਹੜਾ ਪਸ਼ਟ ਕੀਤਾ ਜਾ ਰਿਹਾ, ਉਹਦੇ ਨਾਲ ਸਿੱਧਾ ਜਿਹੜਾ ਅਸਰ ਆ ਉਹ ਕਿਸਾਨੀ 'ਤੇ ਅਤੇ ਖੇਤੀਬਾੜੀ 'ਤੇ ਪਵੇਗਾ। ਇੱਕ ਪਾਸੇ ਤਾਂ ਸਰਕਾਰ ਕਿਸਾਨ ਮਿਲ ਨਹੀਂ ਕਰ ਰਹੀ ਹੈ, ਦੂਜੇ ਪਾਸੇ ਜੇ ਵਿਭਾਗ ਦੇ ਵਿੱਚ ਅਣਦੇਖਿਆ ਕੀਤੀਆਂ ਜਾ ਰਿਹਾ ਤਾਂ ਇਹਨਾਂ ਕੀ ਤਾਂ ਦੇਖਦੇ। ਇਹਦੇ ਬਾਰੇ ਇਸ ਤਰ੍ਹਾਂ ਵਾ ਕਿ ਚਲੋ ਕਿਸਾਨ ਮਿਲਣੀ ਠੀਕ ਹੈ, ਕਿਸਾਨਾਂ ਦੇ ਵਿਚਾਰ ਲਏ ਜਾ ਰਹੇ ਆ, ਪਰ ਇਹਦੇ ਵਿੱਚੋਂ ਸਿੱਧਾ ਸਿੱਧਾ ਜਿਹੜਾ ਖੇਤੀਬਾੜੀ ਦੇ ਕਿਸਾਨ ਭਲਾਈ ਵਿਭਾਗ ਦੇ ਟੈਕਨੋਕ੍ਰੇਟ ਨੇ ਜਿਹੜੇ ਰੋਜ਼ ਉਹਨਾਂ ਦਾ ਮੇਲ ਜੋਲ ਆ ਕਿਸਾਨਾਂ ਦੇ ਨਾਲ, ਰੋਜ਼ ਉਹਨਾਂ ਨੂੰ ਟੈਕਨੀਕਲ ਸਲਾਹ ਦਿੰਦੇ ਨੇ, ਔਰ ਉਹਨਾਂ ਨੂੰ ਜਿਹੜਾ ਵਾ ਅਣਦੇਖਿਆ ਕਰਨਾ, ਮੇਰੇ ਖਿਆਲ ਨਾਲ ਤਾਂ ਇਹ ਕਿਸਾਨ ਮਿਲਣੀ ਦਾ ਕੋਈ ਬਹੁਤਾ ਫਾਇਦਾ ਨਹੀਂ ਹੋਊਗਾ, ਜਦੋਂ ਕਿ ਅਸੀਂ ਜਿਹੜਾ ਮੁੱਖ ਟੈਕਨੋਕ੍ਰੇਟ ਨੇ ਡਾਕਟਰਸ ਨੇ ਪਲਾਨ ਡਾਕਟਰ ਡਾਕਟਰ ਨੇ ਉਹਨਾਂ ਨੂੰ ਜਿਹੜਾ ਅਸੀਂ ਜੇ ਅਣਦੇਖਿਆ ਕਰਾਂਗੇ ਤਾਂ ਮੇਰੇ ਖਿਆਲ ਇਹਦਾ ਕੋਈ ਬਹੁਤਾ ਫਾਇਦਾ ਹੋਣ ਵਾਲਾ ਨਹੀਂ ਹੈ। ਅਸੀਂ ਅੱਜ ਜਿਹੜੀ ਕਿਸਾਨ ਮਿਲਣੀ ਆ, ਪਹਿਲਾਂ ਤਾਂ ਮੈਂ ਇੱਥੇ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ ਕਿ ਇਹ ਜਿਹੜੇ ਸਾਰੇ ਕਿਸਾਨ ਤੁਸੀਂ ਦੇਖ ਰਹੇ ਹੋ, ਇਹ ਸਾਰੇ ਦੇ ਸਾਰੇ ਸਾਡੇ ਟੈਕਨੋਕ੍ਰੇਟ ਸਾਥੀਆਂ ਦੇ ਵੱਲੋਂ ਹੀ ਮਿਹਨਤ ਸਦਕਾ ਇੱਥੇ ਪਹੁੰਚਾਏ ਗਏ ਆ, ਔਰ ਇਹ ਸਥਾਨ ਜਿਹੜਾ ਉਹ ਜ਼ਰੂਰ PAU ਰੱਖਿਆ ਗਿਆ, ਪਰ ਇਹ ਸਾਰੇ ਕਿਸਾਨ ਜਿਹੜੇ ਨੇ ਸਾਡੇ ਖੇਤੀਬਾੜੀ ਵਿਭਾਗ ਦੇ ਵੱਲੋਂ ਜਿਹੜੇ ਸਾਡੇ ਟੈਕਨੋਕ੍ਰੇਟ ਸਾਥੀ ਉਹਨਾਂ ਦੇ ਮਿਹਨਤ ਸਦਕਾ ਇੱਥੇ ਪਹੁੰਚੇ ਨੇ। ਜਿੱਥੋਂ ਤੱਕ ਤੁਸੀਂ ਇਹ ਕਹਿ ਰਹੇ ਹੋ ਕਿ ਰੋਸ ਵਾਕਈ ਕੁਛ ਪਿਛਲੇ ਦਿਨਾਂ ਦੇ ਵਿੱਚ ਸਾਡੇ ਕੈਡਰ ਦੇ ਨਾਲ ਕੁਛ ਗਲਤ ਹੋ ਰਿਹਾ ਸੀਗਾ, ਕੁਛ ਅਦਲੀਆਂ ਬਦਲੀਆਂ ਜਿਹੜੀਆਂ ਸੀਗੀਆਂ ਉਹ ਨਿਯਮਾਂ ਦੇ ਮੁਤਾਬਕ ਨਹੀਂ ਸੀ ਹੋਈਆਂ। ਇੱਕ ਸੈਕਟਰ ਹੈ ਸਾਡਾ ਜਿਸ ਦੇ ਵਿੱਚ ਉਹ ਪੋਸਟਾਂ ਉਹਨਾਂ ਨੂੰ ਪਹਿਲਾਂ ਹੀ ਨਿਯਤ ਕੀਤੀਆਂ ਗਈਆਂ ਨੇ 20%, ਔਰ ਉਹਦੀ ਬਕਾਇਦਾ ਨੋਟੀਫਿਕੇਸ਼ਨ ਹੈ ਔਰ ਉਹਨਾਂ ਨੂੰ ਤੈਅ ਕੀਤਾ ਗਿਆ ਕਿ ਕਿਹੜੀ ਕਿਹੜੀ ਜਗ੍ਹਾ 'ਤੇ ਉਹ ਤਾਇਨਾਤ ਹੋ ਸਕਦੇ ਆ। ਲੇਕਿਨ ਪਿਛਲੇ ਕੁਝ ਸਮੇਂ ਤੋਂ ਕੋਈ ਇਹ ਦੇਖਿਆ ਜਾ ਰਿਹਾ ਕਿ ਉਹਨਾਂ ਦੀ ਜਗ੍ਹਾ 'ਤੇ ਸਾਡੇ ਐਗਰੀਕਲਚਰ ਡਿਵੈਲਪਮੈਂਟ ਆਫਿਸਰ ਜਿਨ੍ਹਾਂ ਨੂੰ ਪਹਿਲਾਂ ਇਹ ਪੋਸਟਾਂ ਦਿੱਤੀਆਂ ਗਈਆਂ ਸੀ, ਉਹ ਪੋਸਟਾਂ ਦੇ ਉੱਪਰ ਦੂਸਰੇ ਬੰਦੇ ਜਿਨ੍ਹਾਂ ਦੇ ਨੋਟੀਫਾਈਡ ਨਹੀਂ ਹੈਗੀਆਂ ਉਹਨਾਂ ਪੋਸਟਾਂ ਦੇ ਉੱਪਰ ਪੋਸਟਿੰਗ ਹੋ ਰਹੀ ਆ। ਇਸ ਕਰਕੇ ਸਾਡੇ ਜਿਹੜੇ ਨੌਜਵਾਨ ਟੈਕਨੋਕ੍ਰੇਟ ਸਾਥੀ ਨੇ ਜਿਹੜੇ ਪਲਾਂਟ ਡਾਕਟਰ ਸਰਵਿਸਿਜ਼ ਐਸੋਸੀਏਸ਼ਨ, ਉਹਨਾਂ ਦੇ ਵਿੱਚ ਕਾਫੀ ਰੋਸ ਸੀਗਾ, ਔਰ ਉਸ ਰੋਸ ਦੇ ਤਹਿਤ ਸਾਡੇ ਵੱਲੋਂ ਐਗਰੀਕਲਚਰ ਆਫਿਸਰ ਐਸੋਸੀਏਸ਼ਨ ਪੰਜਾਬ ਦੇ ਵੱਲੋਂ ਵੀ ਉਹਨਾਂ ਦੇ ਰੋਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਔਰ ਉਹਨਾਂ ਦੇ ਇਸ ਸ਼ਾਂਤਮਈ ਪ੍ਰਦਰਸ਼ਨ ਦੇ ਵਿੱਚ ਅਸੀਂ ਵੀ ਸ਼ਾਂਤਮਈ ਰੋਸ ਜਿਹੜਾ ਉਹ ਪ੍ਰਦਰਸ਼ਨ ਕਰ ਰਹੇ ਹਾਂ। ਦੇਖੋ ਇਹ ਸਮਾਂ ਹੁੰਦਾ, ਹਰ ਇੱਕ ਵੇਲੇ ਦਾ ਅਲੱਗ ਅਲੱਗ ਹੁੰਦਾ, ਕਦੋਂ ਕੀ ਹੋਣਾ ਇਹ ਇਸ ਦੇ ਬਾਰੇ ਪਹਿਲਾਂ ਤਾਂ ਆਸ ਹੈ ਸਾਨੂੰ, ਇਹ ਅੱਜ ਇਹ ਆਸ ਹੈ ਕਿ ਸਰਕਾਰ ਅੱਜ ਜ਼ਰੂਰ ਉਹਨਾਂ ਨੂੰ ਪਤਾ ਲੱਗੇਗਾ ਕਿ ਇਹ ਕਿਤੇ ਕੋਈ ਨਾ ਕੋਈ ਅਣਦੇਖੀ ਹੋ ਗਈ ਔਰ ਉਹਨਾਂ ਵੱਲੋਂ ਮੁੜ ਵਿਚਾਰ ਕੀਤੀ ਜਾਵੇਗੀ। ਅਗਰ ਨਹੀਂ ਵਿਚਾਰ ਕੀਤੀ ਜਾਵੇਗੀ ਤਾਂ ਫਿਰ ਅਸੀਂ
अज तो पी डी एस ए जड़े ने एग्रीकल्चर डिवेलपमेंट ऑफिसर एसोसीएशन के वलों प्रदर्शन हो रहा है, फिर असी कोशिश करा कि एगटेक जी एक साड़ी एक समूहिक बॉडी है उस दे वलों रणनीति तय करा। पहला तो अज के दिन बारे तो असी आसवंद हाँ, वो अगले बारे असी सोचा नहीं अजे, क्योंकि सानू आस आ कि हुण इत्थे अज जरूर कोई ना कोई मुड़ फैसला सरकार लवेगी, क्योंकि कई बार हो सकता उन्हां दे रुझेवियां दे विच ओह कई बारी पता ना होया वे कोई गलती नाल हो गया होवे, वो सारा कुछ ठीक हो जाएगा। मैनूं आस है कि वो जरूर मुड़ विचार करनगे, अगर ना होएगी तो फिर उस बारे जरूर तुहानूं मिलांगे ते दसांगे। अजीत पंजाबी दी ऑथेंटिक खबरां दे लई सबसक्राइब करो अजीत वैब टीवी, ताज़ी खबरां दी नोटिफिकेशन पाउण दे लई बैल आइकन ते क्लिक।